ਤਨ ਤਨ ਬ੍ਰਹਮ ਗਿਆਨੀ ਸੰਤ ਬਾਬਾ ਜੀ ਆ ਰਸਨ ਜੀ ਨਿੱਕੇ ਕੁਮਣਾ ਵਾਲੇ ਮਾਨੋਪੁਰ ਗੁਰੂ ਨਾਨਕ ਜੋਤ ਮਿਹਰ ਕਰਨੀ ਬਖਸ਼ਿਸ਼ ਕਰਨੀ ਵਾਹੇ ਗੁਰੂ ਜੀ ਮਹਾਰਾਜ ਤਾਂ ਪ੍ਰਲਾਦ ਭਗਤ ਕਿਹਾ ਨਾਨਕ ਤਪਾ ਜੀ ਤੈਨੂੰ ਕਾਜਗ ਵਿੱਚ RAM ਜੀ ਨੇ ਵੱਡਾ ਭਗਤ ਕੀਤਾ ਹੈ ਔਰ ਆਪਕੇ ਸਜੋਗ ਬਹੁਤਿਆਂ ਦਾ ਉਧਾਰ ਹੋਵੇਗਾ ਤੇਰੀ શ્રી RAM ਜੀ ਨੇ ਵੱਡੀ ਨਦਰ ਖੋਲੀ ਹੈ ਤੇਰਾ ਵੱਡਾ ਪ੍ਰਤਾਪ ਹੋਵੇਗਾ ਇਸ ਕਾਲਜੋ ਵਿੱਚ ਅੱਗੇ ਕਬੀਰ ਭਗਤ ਇੱਥੇ ਆਇਆ ਹੈ ਅਤੇ ਜਾਂ ਆਪ ਕੋ ਕਰਤਾਰ ਨੇ ਆਂਦਾ ਹੈ ਤਾਂ ਮਰਦਾਨੀ ਪ੍ਰਲਾਦ ਨੂੰ ਪੁੱਛਿਆ ਹੈ ਭਗਤ ਜੀ ਤੁਸੀਂ ਵੀ ਵੱਡੇ ਭਗਤ ਹੋ ਅਤੇ ਤੂੰ ਸਾਡੇ ਪਿੱਛੇ ਰਾਮ ਜੀ ਵੱਡਾ ਚਲਤ ਦਿਖਾਇਆ ਹੈ ਤੇਰੀ ਰਾਮ ਜੀ ਨੇ ਵੱਡੀ ਨਦਰ ਖੋਲੀ ਹੈ ਭਗਤ ਜੀ ਇੱਥੇ ਹੋਰ ਵੀ ਕੋਈ ਪਹੁੰਚਿਆ ਹੈ ਕਿ ਭਗਤ ਕਬੀਰ ਅਤੇ ਨਾਨਕ ਤਪਾਹੀ ਪਹੁੰਚਿਆ ਹੈ ਤਾਂ ਪ੍ਰਲਾਦ ਭਗਤ ਬੋਲੇ ਆ ਭਾਈ ਨਾਨਕ ਟੱਪੇ ਪਾਸੋ ਕੁਛ ਲੈ ਹੋਰ ਵੀ ਆਵਸੀ ਕਿ ਨਾ ਆਵਸੀ ਕੋਈ ਤਾਂ ਮਰਦਾਨੇ ਕਿਹਾ ਜੀ ਤੁਸੀਂ ਵੱਡੇ ਭਗਤ ਹੋ ਅਤੇ ਅਗਲੀ ਤੇ ਪਿਛਲੀ ਸਭ ਆਪ ਨੂੰ ਸਤਜਗਥੀ ਬਾਦ ਲੈ ਕੇ ਮਲੂਮ ਹੈ ਤਾਂ ਪ੍ਰਲਾਦ ਭਗਤ ਨੇ ਕਿਹਾ ਸੁਣ ਭਾਈ ਇਸ ਦਿਹਾੜਾ ਕੋਈ ਹੋਵੇਗਾ ਤਾਂ ਇੱਥੇ ਪਹੁੰਚੇਗਾ ਹੋਰ ਸਦਾ ਇੱਥੇ ਪਹੁੰਚਣਾ ਕੰਮ ਨਹੀਂ ਹੋਰ ਅੱਗੇ ਵੱਡੇ-ਵੱਡੇ ਭਗਤ ਹੋਏ ਹਨ ਅਤੇ ਹੋ ਮੰਨਗੇ ਪਰ ਪਹੁੰਚਿਆ ਕੋਈ ਨਹੀਂ ਤਾਂ ਫੇਰ ਮਰਦਾਨੇ ਪੁੱਛਿਆ ਜੀ ਉਹ ਕਦ ਹੋਸੀ ਕਿਤੇ ਨੇੜੇ ਯੁਗ ਵਿੱਚ ਹੋਸੀ ਤਾਂ ਪ੍ਰਲਾਦ ਭਗਤ ਕਿਹਾ ਸੁਣ ਭਾਈ ਕਾਲ ਯੁਗ ਵਿੱਚ ਹੋਵੇਗਾ ਜਦ ਨਾਨਕ ਤਪਾ ਸੱਚਖੰਡ ਜਾਵੇਗਾ ਤਾ ਇਸ ਤੋਂ ਪਿਛੇ 100 ਵਰੇ ਹੋ ਸੀ ਅਤੇ ਇਨਾਂ ਤੀਹਾਂ ਤੋਂ ਬਗੈਰ ਹੋਰ ਕੋਈ ਨਾ ਆਵ ਸੀ। ਤਾਂ ਮਰਦਾਨੇ ਪੁੱਛਿਆ ਜੀ ਤ੍ਰੈ ਕਿਹੜੇ ਹਨ? ਤਾਂ ਪ੍ਰਲਾਦ ਭਗਤ ਕਿਹਾ ਭਾਈ ਅੱਗੇ ਕਬੀਰ ਹੋਇਆ ਹੈ ਤੇ ਹੁਣ ਨਾਨਕ ਤਪਾ ਹੂਆ ਹੈ। ਅਤੇ ਫੇਰ ਉਹ ਸੀ। ਤਾਂ ਮਰਦਾਨੇ ਪੁੱਛਿਆ ਜੀ ਕਬੀਰ ਜੁਲਹਾ ਹੋਇਆ ਹੈ ਤੇ ਨਾਨਕ ਖੱਤਰੀ ਹੂਆ ਹੈ। ਤੇ ਫੇਰ ਉਹ ਹੋਸੀ ਅਤੇ ਜੀ ਉਹ ਕਿਸ ਵਰਨ ਵਿਦ ਹੋਵੇਗਾ ਤੇ ਕਿਸ ਧਰਤੀ ਹੋਸੀ ਕਿਹੜੇ ਸ਼ਹਿਰ ਤਾਂ ਪ੍ਰਲਾਦ ਭਗਤ ਕਿਹਾ ਭਾਈ ਪੰਜਾਬ ਦੀ ਧਰਤੀ ਤੇ ਵਰਨ ਜੱਟ ਤੇ ਸ਼ਹਿਰ ਵਿਟਾਲੇ ਵਿੱਚ ਹੋਸੀ ਤਾਂ ਮਰਦਾਨਾ ਸ਼੍ਰੀ ਗੁਰੂ ਜੀ ਦੇ ਚਰਨਾਂ ਤੇ ਟੈਪਿਆ ਗੁਰੂ ਜੀ ਮੈਂ ਭੁਲਾ ਹਾਂ ਤਾਂ ਗੁਰੂ ਨਾਨਕ ਜੀ ਕਿਹਾ ਸੁਣ ਮਰਦਾਨਾ ਜੋ ਪੂਰਨਪੁਰਖ ਹੈਨ ਸੋ ਪੱਜ ਨਹੀਂ ਰੱਖਦੀ ਫੇਰ ਪ੍ਰਿਲਾਦ ਭਗਤ ਆਖਿਆ ਤਪਾ ਜੀ ਪੂਰਨ ਜੋਗ ਹੈ ਜੋ ਪੂਰਨ ਪੂਰਨ ਜੋਗ ਹੈ ਜੋ ਪੂਰਨਪੁਰਖ ਹੈਨ ਉਹ ਆਪਣੀ ਵਡਿਆਈ ਨਹੀਂ ਕਰਦੀ ਜਿਉਂ ਕਿ ਕਿਉਂ ਹੀ ਆਖਦੇ ਹੈਨ ਮਰਦਾਨਾ ਅਧੀਨ ਹੋਏ ਕੇ ਚੁੱਪ ਕਰ ਗਿਆ ਤਾਂ ਗੁਰੂ ਨਾਨਕ ਜੀ ਅਤੇ ਮਰਦਾਨਾ ਅਤੇ ਪ੍ਰਲਾਦ ਭਗਤ ਬਹੁਤ ਖੁਸ਼ੀ ਹੋਏ ਕਿ ਆਪਸ ਵਿੱਚ ਪ੍ਰਸੰਨਤਾ ਦੇ ਬਚਨ ਬਿਲਾਸ ਕਰਕੇ ਆਨੰਦ ਹੋਈ ਤਾਂ ਗੁਰੂ ਜੀ ਕਿਹਾ ਭਗਤ ਜੀ ਹੁਣ ਅਸਾਂ ਨੂੰ ਰਜਾਏ ਦੇਵੋ ਤਾਂ ਪ੍ਰਲਾਦ ਭਗਤ ਕਿਹਾ ਤਪਾ ਜੀ ਤੁਚ ਕੋ ਰਾਮ ਜੀ ਕੀ ਰਜਾਏ ਹੈ ਤਪੇ ਜੀ ਜਹਾਂ ਤੇਮਾਰੀ ਖੁਸ਼ੀ ਆਵੋ ਤਹਾਂ ਖੇਲੋ ਬੋਲੋ ਭਾਈ ਜੀ ਵਾਹਿਗੁਰੂ ਨਾਨ ਬਾਬਾ ਜੀ ਘੁੰਮਣ ਪਾਤਸ਼ਾਹ ਬ੍ਰਹਮ ਗਿਆਨੀ ਸੰਤ ਬਾਬਾ ਹਿਆਰਾ ਸਿੰਘ ਜੀ ਨਿੱਕੇ ਘੁੰਮਣ ਵਾਲੇ ਗੁਰੂ ਨਾਨਕ ਜੋਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ